बहुत ही ज़्यादा स्नो पई हुई है, बहुत ही ज़्यादा। तो जो चल रहा स्ट्रॉन्ग तो वो होर भी सोने पर सुहागा हो रहा है। देख सकते हो भी टायर किन्ने किन्ने धसे हुए ने स्नो च। मेरा हार देख लो की बन गया। अज जा रहे हैं काम ते, सो सवेरे सवेरे मुँह ते बज रही है ठंड ना, जो बहुत ज़्यादा सॉरी स्नो बज रही है मुँह ते, बहुत ही ज़्यादा बुरा हाल कर रही। देखो ਤਾਂ नहीं देखा जा रहा। बुरे हाल सारी है इतने बाई जी। स्ट्रगल ये नहीं भी कम्मा कारां ते या हरेक चीज़ां ते स्ट्रगल ये भी है भी जदों पैर धसते हुण तुहाडे स्नो च ते हवा चलदी होवे ते मूँह ते वजदी होवे बहुत गंदी स्नो, ते उहदे च भी सवेरे सवेरे उठ के 6-6:30 बजे जाना पवे फिर पता लगदा। सो वो बाई हुणी आपां नूं लैण आउंदे आ। संपर्क होगा। पहुंचना है रियल एस्टेट एग्जाम सेंटर 2250। अपने इंडिया च पईयां चंगियां होंदियां खेतां 647 632 79 61 ਇਹਨਾਂ ਦਾ ਨੰਬਰ। टू मच स्नो है जटो, टू मच स्नो। पैर खोबरे ने गिट्टा गिट्टा तो भी तां तक काम ते पहुंच गए। गड्डी फस गई अपनी ते शवल लैके कड्ढनी पैनी है हुण। जटो शवल लैके चले हैं ते ओ सामने गड्डी खड़ी है खराब है। स्नो भी बहुत ज़्यादा अज स्ट्रॉन्ग सीगा। एक मिनट में ਉਹਦੀ शक्ल दिखाना की हाल है। तुरना ही बड़ा ये नज़ारे कनेडा दे। स्वाद चिट्टा होया पिया सारे पासे। गड्डी खड़ी है करते गड्डी का। देख लो किन्नी किन्नी धस गई बिच। वट बनी हुई सी ते टायर अद्धे अद्धे बिच वड़ गए।
ਵਿੱਚ ਕਰਨ ਪਈ ਜਾਂਦਾ ਨਹੀਂ ਹਾਂ ਨਾ ਨਹੀਂ ਜਾ ਰਹੇ ਇਹ ਵੀ ਸਾਲਾ 20 ਗਿਆ ਹੁਣ ਤਾਂ ਜੋ ਜਗ੍ਹਾ ਹੀ ਨਹੀਂ ਸੀਗੀ ਉੱਥੇ ਪਾਰਕਿੰਗ ਚਾਰ ਚਪਰੇ ਵੱਟਾਂ ਬਣੀਆਂ ਪਈਆਂ ਸੀ ਗੱਡੀ ਫਸ ਗਈ ਗੱਡੀ ਕੱਢ ਕੇ ਲਿਆਂਦੀ ਫਿਰ ਉਹ ਸ਼ੀਸ਼ਾ ਨਾ ਤਾਂ ਜਾਵੇ ਸੱਜਾ ਸ਼ੀਸ਼ਾ ਨਾ ਤਾਂ ਜਾਵੇ ਅੱਤੋਂ ਨਿਕਲ ਗਈ ਸੀ ਇੱਥੋਂ ਦਾ ਕੱਢ ਲਈ ਸੀ ਅਸੀਂ ਬਹੁਤ ਹਾਲ ਹੈ ਭਾਈ ਬਹੁਤ ਜ਼ਿਆਦਾ ਬੁਰਾ ਹਾਲ ਹੈ। ਅਸੀਂ ਫਿਰ ਉਹਨੂੰ ਫੋਨ ਕੀਤਾ ਅਸੀਂ ਕਿ ਵੀ ਸਾਨੂੰ ਅਸੀਂ ਆ ਤਾਂ ਹੁਣ ਗਏ ਆ ਸਾਨੂੰ ਪਾਰਕਿੰਗ ਨਹੀਂ ਦਿੱਤੀ ਆਉਂਦੀ ਪਹਿਲੀ ਗੱਲ ਤਾਂ ਤੇ ਦੂਜੀ ਗੱਲ ਇਹ ਹੈ ਵੀ ਗੱਡੀ ਦਾ ਸ਼ੀਸ਼ਾ ਜਿਹੜਾ ਰਾਈਟ ਹੈਂਡ ਸਾਈਡ ਵਾਲਾ ਉਹ ਚ ਵੀ ਬਰਫ਼ ਫਸ ਗਈ ਉਹ ਤਾਂ ਨਹੀਂ ਜਾ ਰਿਹਾ ਹੈਗਾ ਉੱਪਰ ਨਹੀਂ ਜਾ ਰਿਹਾ ਸੀ ਉੱਪਰ ਨਹੀਂ ਜਾ ਰਿਹਾ ਉਹ ਤਾਂ ਹਜੇ ਵੀ 2 ਇੰਚ ਦੀ ਜਗ੍ਹਾ ਪਈ ਹੈ ਪਹਿਲਾਂ ਤਾਂ ਜਮਾਂ ਹੀ ਥੱਲੇ ਰਹਿ ਜਾਂਦਾ ਸੀ ਉਹ ਅਗੇਨ ਜੱਟੋ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ ਫੇਰ ਫਸ ਗਈ ਆ ਆਹ ਦੇਖ ਲਓ ਕਿਵੇਂ ਵੱਟਾਂ ਬਣਾ ਜਾਂਦੇ ਅੱਗੇ ਹਾਂ ਖੜ ਜਾਓ ਜੀ ਖੜ ਜਾਓ ਹਾਂ ਐਡੀ नहीं निकल रही तो जमा नहीं हिल रही एक थां तो ਹੁਣ ਇਹ ਸ਼ਵਲ ਮਾਰ ਮਾਰ ਕੇ ਕੱਢਣਾ ਪੈਣਾ ਤੇ ਸਾਈਡਾਂ ਤੋਂ ਸਾਰੇ ਪਾਸਿਓਂ ਫੇਰ ਨਿਕਲਣੀ ਹੈ ਜਾਣਾ ਅੱਜ ਕੰਮ ਤੇ ਸੀ ਬਟ ਇੰਨਾ ਸਮੂਸਟ ਆਉਂਦੇ ਆ ਪੈਰਾਂ 'ਚ ਪਾਣੀ ਬਣ ਗਿਆ ਸੀ ਬਣ ਕੇ ਗਿੱਲੇ ਹੋ ਗਏ ਮੈਂ ਚਲੋ ਆਹ ਦੇਖ ਲਓ ਐਵੇਂ ਵੱਟਾ ਬਣਾ ਜਾਂਦੇ ਆ ਇਹ ਜਦੋਂ ਸਾਫ਼ ਕਰਦੇ ਆ ਤੇ ਇਹਦੇ ਵਿੱਚ ਦੀ ਹੁਣ ਖੁੱਬ ਕੇ ਜਾਣਾ ਪੈਣਾ ਜੱਟੋ ਇੱਥੋਂ ਗੋਡਾਂ ਗੋਡਾਂ ਤੱਕ ਜਾਂਦੀ ਬਰਫ਼ ਆ ਵੀ ਸਿਰਾ ਲੱਗਿਆ ਪਿਆ ਕਹਿੰਦੇ ਅੱਜ ਤਾਂ ਤੁਰਨਾ ਹੀ ਔਖਾ ਹੋਇਆ ਪਿਆ ਜਿਹੜੇ ਰਹੀ ਆਏ ਸੀ ਉਹੀ ਵਾਪਸ ਆਹ ਚੀਜ਼ਾਂ ਜੱਟਾ ਇੱਥੇ ਨੋਰਮਲ ਆ ਚੱਲਦੀਆਂ ਰਹਿੰਦੀਆਂ ਨੇ ਤਾਂ ਕਰਕੇ ਇੱਥੇ ਕਹਿੰਦੇ ਆ ਕੈਨੇਡਾ ਪਰ ਹੋਰ ਵੀ ਕਈ ਇੱਦਾਂ ਦੀਆਂ ਹੈਗੀਆਂ ਨੇ ਚੀਜ਼ਾਂ ਜਿਨ੍ਹਾਂ ਨੂੰ ਫੇਸ ਕਰਨਾ ਪੈਂਦਾ ਦੇਖੋ ਗੱਡੀਆਂ ਕਿਵੇਂ ਕਵਰ ਹੋ ਗਈਆਂ ਇਹ ਹੁਣ ਜਦੋਂ ਕੱਢਣੀਆਂ ਇਹਨਾਂ ਨੇ ਹੁਣ ਇਹਨਾਂ ਨੂੰ ਪਤਾ ਵੀ ਕਿਵੇਂ ਸਾਫ਼ ਕਰਨੀਆਂ ਨੇ ਕੰਮ ਵੀ ਆ ਹਰੇਕ ਚੀਜ਼ ਹੈ ਪਰ ਨਾਲ ਨਾਲ ਉਹਦੇ ਇਹੋ ਜਿਹੀਆਂ ਡਿਫੀਕਲਟੀਆਂ ਵੀ ਨੇ ਟਿੱਪਾ ਲੱਗਿਆ ਪਿਆ ਇੱਥੇ ਹਜੇ ਵੀ ਨਹੀਂ ਖਤਮ ਕਰ ਰਹੀ 2 ਵਜੇ ਤੱਕ ਐਵੇਂ ਚੱਲਦੀ ਰਹਿਣੀ ਪਈ ਜਾਣੀ ਸਨੋ ਇੰਨੀ ਪੈ ਗਈ ਸਨੋ ਦੇਖ ਸਕਦੇ ਤੁਸੀਂ ਇੰਨੀ ਹਾਈਟ ਦੀ ਸਨੋ ਪਈ ਹੋਈ ਤਲਾ ਮੇਰੇ ਗੋਡਿਆਂ ਤੱਕ ਆ ਰਹੀ ਹੈ ਇੰਨਾ ਹਾਈਟ ਤੇ ਸਨੋ ਪੈ ਗਈ ਆ ਦੇਖ ਲਓ ਮੂੰਹ ਮੇਰਾ ਹਾਲ ਬੁਰਾ ਹੁੰਦਾ ਇੱਥੇ ਹੁਣ ਇੱਧਰੋਂ ਲੰਘਣਾ ਸਨੋ ਭਰੀ ਹੋਈ ਹੈ ਦੇਖੋ ਕਿਵੇਂ ਲੰਘਦੇ ਚਲੋ ਠੀਕ ਹੈ ਘਰੇ ਆ ਕੇ ਵਾਪਸ ਆਫਟਰ ਲੋਟਸ ਆਫ ਸਟਰਗਲ ਕੰਮ ਤੇ ਔਖਾ ਸੀ ਕਿਉਂਕਿ ਸ਼ੂ ਵਗੈਰਾ ਗਿੱਲੇ ਹੋ ਗਏ ਸੀ ਤੇ ਦੇਖੋ ਤੇ ਕਰੋ ਇੰਜੋਏ ਅਸੀਂ ਕਰਦੇ ਹਾਂ ਘਰੇ ਰੈਸਟ ਤੇ ਇੰਜੋਏ ਬਾਹਰ ਨਿਕਲਣਾ ਤਾਂ ਔਖਾ ਹੀ ਅੱਜ ओके मिलते हैं फिर अगली किसी वीडियो में
ਉਹ ਦਰਵਾਜ਼ਾ ਬੰਦ ਸੀਗਾ ਤੇ ਉਹਦੇ ਨਾਲ ਇੰਨੀ ਸਨੋ ਬਾਹਰ ਲੱਗ ਗਈ। ਆਹ ਡਿੱਗੀ ਨਹੀਂ ਅੰਦਰ। ਮਾੜਾ ਜਿਹਾ ਹਾਲ।